कोरोना संकट में स्वराज कित्थे है टू द पॉइंट में असं यह सवाल लगातार पूछ रहे हैं तो इस सवाल को अगे वधाना पवेगा जे सवाल अगे नहीं वधावांगे तो सानू समझ नहीं आएगा कि असल में स्वराज कित्थे लुकिया होया प्रधानमंत्री नरेंद्र मोदी की कहते हैं तो वित्त मंत्री की ऐलान करते हैं इन्होंने सारे सवालों को समझने की कोशिश की जाएगी तो स्वराज का सवाल इस करके पूछा जाएगा कोरोना संकट में स्वराज कित्थे सवाल असी इको लगातार पूछ रहे हैं तो वड्डा सवाल असी यही पूछा कि 20 लाख करोड़ के पैकेज किसानों मजदूरों लिए की है का। खास मेहमान साडा मौजूद है कि है डॉक्टर राजीव खोसला अर्थ शास्त्री ने अर्थचारे को चंगी तरह समझते हैं। खोसला साहब बहुत स्वागत है सर थोड़ा। थैंक यू जी। खोसला साहब ये लगातार दसा जा रहा 20 लाख करोड़ के पैकेज की कुछ दे रही है सरकार निर्मला सीतारमन की जी हूँ प्रेस कॉन्फ्रेंस है तुम सारी सुन ली है उनके कुछ नवं तो सामने आया जिन्हों असी दर्शकों को दस सकी कि आम आदमी तक आ चीज़ पहुँच रही है। देखो जी जी बुनियादी गल है जी इस प्रेस कॉन्फ्रेंस के भी निकली है पहला भी निकल के आई है दोनों बैंक जे RBI ने पैकेजेस दिते हैं वो भी निकल के आई है कि सारा जो दारोमदार सरकार ने पाया होया वो मोनिटरी सिस्टम के उत्ते पाया होया बैंकिंग सिस्टम के उत्ते पाया होया असी पहला भी इस चीज़ का जिक्र किया गल की जो फिजिकल साइड पर काम है जो डायरैक्ट लोगों के कोल पैसा पहुँचना चाहिए वो सरकार काम नहीं कर रही वो यतन अज भी कि ना कि सर क्यों नहीं कर पा रही क्यों नहीं कर पा रही एड्डी वड्डी कंट्री इन्ने लोग एडे वड्डे साडे प्रधानमंत्री जिन्हां दबदबा पूरी दुनिया के उन्होंने तुम सवाल चुक रहे हो कि सीधा जेब पैसा नहीं पहुँचा पा रहे क्यों नहीं पहुँचा पा रहे सर कारण है जी फिजिकल जो मैथ है ना जो असं फाइनैशियल टर्म्स के गल करते हैं अर्थचारे के गल करते हैं उस वेले साढ़े सामने ये निकल के आता भी सरकार के कोल जिहड़ा पैसा है जिहड़ा सरकार खर्च कर सकती है वो उन्ना नहीं है जिस हिसाब नाल ये लत्तां पसार रहे ने इस करके हुण मार्केटिंग भी करनी है अपना जिहड़ी जिहड़ा अपोजिशन है उन्होंने भी शांत रखना है सरकार ने लोगों दी जेबां च भी कुछ पाउणा है तो इस करके सरकार नित दिन कुछ ना कुछ इदां करती जा रही है कुछ ना कुछ कदे एक सैक्टर नूं छेड़ लिया अज एग्रीकल्चर नूं 2 पॉइंट्स टच कर ले कल माइक्रो स्मॉल मीडियम एंटरप्राइजेस नूं टच कीता सी अज माइग्रेंट लेबर नूं कर ले कल नूं किसे होर सैक्टर नूं करनगे मतलब एक एक मुश्त भी सारा कुछ दिता जा सकता सी भी सरकार इको वारी ऐलान कर दिंदी कि असीं लोकां दे लई आ कुछ कर रहे हैं पर सरकार दी किते ना किते नाकामयाबी इत्थे अड़दी है जदों सरकार दे कोल पैसा नहीं आउंदा। मैं बड़ा छोटा जिहा एक स्टैटिस्टिक्स दे नाल इह गल समझा दिंदा सरकार ने 30 लाख करोड़ रुपया बजट दे विच रख्या सी हुण एडिशनल केपी जी गल इदां वी जे हुण 20 लाख करोड़ एडिशनल सरकार रखदी है तो 50 लाख करोड़ रुपया हो जांदा हुण 50 लाख करोड़ सरकार वल्लों खर्च होना एकदम बजट दा ऑलमोस्ट देखो पैरेलल बजट होर लिया के खड़ा कर देना 30 लाख करोड़ दा बजट उहदे पैरेलल एक होर 20 लाख करोड़ दा बजट लिया के खड़ा कर देना वह सौखा काम नहीं किसी भी सरकार दे लई और खास करके जदों असीं अपनी सरकार की गल करते हैं जे असीं एक साल पहलों की गल करते हैं तो मोदी 2.0 की गल करते हैं तो सितंबर अगस्त सितंबर तो लैके हुण तक सरकार लगातार ये देख रही है कि साडी मंदी वल नूं असीं जा रहे सी जिहड़ा उस मंदवाड़े दे विच असीं जा रहे सी उत्थे भी सरकार ने पैसे दित्ते उस तो बाद हुण भी पैसे लाउणे पै रहे हैं खर्चे भी करने पै रहे हैं फिर पैसा आ नहीं रहा तो इस करके सरकार नूं हर पासों हिसाब किताब जे रख के चलना पै रहा नहीं हिसाब किताब तो रख रही है सरकार मान ली तुहाडी गल मैं खुसरा साहब ये हिसाब किताब रख के असीं किहड़ी गिनती मिनती है आम लोगों नूं दसांगे जां सिर्फ असीं क्रीमी लेयर नूं ते इस पोलिटिकल बयानबाजी नूं शांत करने लई सब कुछ करते पए आ। बिल्कुल ठीक है जी इहदे च सारियां इक्को ही तीर जिहड़ा इदां दा चलाउंदे आ जिहदे नाल सारियां नूं शांत कीता जा सके पोलिटिकल अपोजिशन जिहड़े ने अपोजिशन पार्टीज़ नूं शांत कीता नहीं तां मेरी इक गल मैं जिहड़ी तुहाडे ध्यान दे विच लैके आउणा चाहुंदा हां सरकार ने GST दे पैसे नहीं सी मोड़े पावर डिस्कॉम्स की जिन्हों की गल कल हुई थी पावर डिस्ट्रीब्यूशन कंपनी 94,000 करोड़ रुपया बकाया से 90,000 करोड़ रुपया देकर सरकार कहती असं फिजिकल स्टिमुलस दे दिता वो फिजिकल स्टिमुलस कि हो सकता है साडा पैसा सरकार के कोल रुकिया खड़ा है भावें GST करके खड़ा है या इनकम टैक्स तो असं पहला ज़्यादा दे दिता से जिन्हों का मुड़ना से पैसा वो वापस मुड़ना से पैसा क्या वह स्टिमुलस के आप लवेंगे वो सरकार कितने ना कि मार्केटिंग पोलिटिकल अपोजिशन हेल्प शांत करना या कारपोरेट सैक्टर या कुछ
ਜਿਹੜਾ ਲੋਨ ਵਾਲਾ ਪਾਸਾ ਹੈ ਵੀ ਲੋਨਸ ਦਵਾ ਕੇ ਸਰਕਾਰ ਸਭ ਨੂੰ ਸ਼ਾਂਤ ਕਰਨਾ ਚਾਹੁੰਦੀ ਹੈ ਸਾਰਾ ਦਾਰੋਮਦਾਰ ਮੋਨਿਟਰੀ ਪੱਖੋਂ ਸਰਕਾਰ ਨੇ ਚੱਕਿਆ ਹੋਇਆ ਖੋਸਲਾ ਸਾਹਿਬ ਜਦੋਂ ਅਸੀਂ ਇਸ ਤੋਂ ਪਹਿਲਾਂ ਚਰਚਾ ਕਰ ਰਹੇ ਸੀਗੇ ਉਦੋਂ ਤੁਸੀਂ ਕਹਿ ਰਹੇ ਸੀਗੇ ਕਿ ਕਿਸਾਨ ਮਜ਼ਦੂਰ ਦੀ ਬਾਹ ਨਹੀਂ ਫੜਦੇ ਪਏ ਅਸੀਂ ਵੀ ਸਾਰੇ ਇਹੀ ਗੱਲਬਾਤ ਕਰਦੇ ਪਏ ਸੀਗੇ ਹੁਣ ਕਿਸਾਨ ਮਜ਼ਦੂਰ ਨੂੰ ਅੱਜ ਉਹਨਾਂ ਨੇ ਹੱਥ ਪਾ ਲਿਆ ਕਿਸਾਨ ਮਜ਼ਦੂਰ ਨੂੰ ਹੱਥ ਪਾਇਆ ਉਹਨਾਂ ਨੂੰ ਚੱਕਿਆ ਜਾਂ ਹੱਥ ਨਾਲ ਪਰੇ ਕੀਤਾ ਨਹੀਂ ਜੀ ਨਹੀਂ ਮੇਰੀ ਮੇਰੀ ਜਿਹੜੀ ਬੇਨਤੀ ਹੈ ਜਿਹੜੀ ਮੈਂ ਤੁਹਾਡੇ ਥਰੂ ਸਾਰੇ ਦਰਸ਼ਕਾਂ ਤੱਕ ਵੀ ਲੈ ਕੇ ਜਾਣਾ ਚਾਹੁੰਦਾ ਹੈ ਸਰਕਾਰ ਸਿੱਧਾ 7500 ਰੁਪਈਆ ਹਰੇਕ ਬੰਦੇ ਦੇ ਖਾਤੇ 'ਚ ਪਾ ਦਿੰਦੀ ਤੁਸੀਂ ਜਿਹੜਾ ਮਰਜ਼ੀ ਮੈਕਨਿਜ਼ਮ ਲੈ ਲੈਂਦੇ ਭਾਵੇਂ ਉਹਨਾਂ ਨੂੰ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਦੇ ਥਰੂ ਜਿਨ੍ਹਾਂ ਦੇ ਰਾਸ਼ਨ ਕਾਰਡ ਬਣੇ ਆ ਉਹ ਲੈ ਲੈਂਦੀ ਸਰਕਾਰ ਜਿਨ੍ਹਾਂ ਦੇ ਜਨਧਨ ਖਾਤੇ ਆ ਉਹਨਾਂ ਦੇ ਥਰੂ ਪਾ ਦਿੰਦੀ ਤਿੰਨ ਤਿੰਨ ਮਹੀਨੇ ਦੇ ਲਈ 7500 ਰੁਪਈਆ ਪਾ ਦਿੰਦੀ 5000 ਰੁਪਈਆ ਪਾ ਦਿੰਦੇ ਤਾਂ ਉੱਥੇ ਸਮੱਸਿਆ ਜਿਹੜੀ ਸੀ ਸੋਲਵ ਹੋ ਜਾਣੀ ਸੀ ਇਹ ਤਾਂ ਚੀਜ਼ਾਂ ਦੀ ਲੋੜ ਹੀ ਨਹੀਂ ਸੀ ਪੈਣੀ ਜਿਹੜੇ ਹੁਣ ਸਰਕਾਰ ਯਤਨ ਕਰ ਰਹੀ ਹੈ ਜਿਹੜੀਆਂ ਮਾਰਕੀਟਿੰਗ ਕੰਮ ਕਰ ਰਹੀ ਹੈ ਉਹ ਉਹਨਾਂ ਚੀਜ਼ਾਂ ਦੀ ਲੋੜ ਨਹੀਂ ਸੀ ਪੈਣੀ ਹੈਗੀ ਸਰ ਹੁਣ ਵੀ ਤੁਸੀਂ ਦੇਖੋ ਹੁਣ ਵੀ ਸਰਕਾਰ ਨੇ ਡਾਇਰੈਕਟ ਕੀ ਦਿੱਤਾ ਤੁਸੀਂ ਅੱਜ ਦਾ ਪੂਰਾ ਉਹਦਾ ਵਿਸ਼ਲੇਸ਼ਣ ਕਰਕੇ ਦੇਖ ਲਓ ਤੁਹਾਨੂੰ ਇੱਕੋ ਹੀ ਚੀਜ਼ ਨਜ਼ਰ ਆਏਗੀ ਵੀ ਸਰਕਾਰ ਨੇ ਜਿਹੜਾ ਦਿੱਤਾ ਉਹ ਇਹ ਕਹਿੰਦਾ ਵੀ ਅਸੀਂ 5-5 ਕਿਲੋ ਹੋਰ ਦੇ ਦਾਂਗੇ ਚਨੇ ਦੇ ਦਾਂਗੇ 5 ਕਿਲੋ ਰਾਈਸ ਜਾਂ 5 ਕਿਲੋ ਵੀਟ ਜਿਹੜੀ ਹੈ ਉਹ ਦੇ ਦਾਂਗੇ ਇਸ ਤੋਂ ਇਲਾਵਾ ਸਰਕਾਰ ਨੇ ਡਾਇਰੈਕਟਲੀ ਲੋਕਾਂ ਦੀਆਂ ਜੇਬਾਂ ਦੇ ਵਿੱਚ ਕੁਝ ਨਹੀਂ ਦਿੱਤਾ ਮਿਲੂਗਾ ਨਹੀਂ ਮਿਲੂਗਾ ਲੱਗਦਾ ਨਹੀਂ ਜੋ ਹਾਲਾਤ ਚੱਲ ਰਹੇ ਨਹੀਂ ਲੱਗਦਾ ਮੈਂ ਫਿਰ ਤੁਹਾਨੂੰ ਦੱਸ ਦਿੰਦਾ ਵੀ ਸਾਡੇ ਕੋਲ ਸਰਕਾਰ ਆਪ ਫਸੀ ਹੋਈ ਹੈ ਸਰਕਾਰ ਨੇ 1,45,000 ਕਰੋੜ ਦੇ ਪਿਛਲੇ ਸਾਲ ਪੈਕੇਜ ਦਿੱਤਾ ਸੀਗਾ ਇੰਡਸਟਰੀ ਨੂੰ ਉਸ ਤੋਂ ਬਾਅਦ 25,000 ਕਰੋੜ ਦਾ ਰੀਅਲ ਇਸਟੇਟ ਨੂੰ ਦਿੱਤਾ 1,00,000 ਕਰੋੜ ਦਾ ਸਰਕਾਰ ਨੇ ਇਹ ਉਪਰਾਲਾ ਕੀਤਾ ਸੀ ਕਿ ਅਸੀਂ ਇਨਫਰਾਸਟ੍ਰਕਚਰ ਵਾਸਤੇ ਜਾਵਾਂਗੇ 70,000 ਕਰੋੜ ਰੁਪਈਆ ਬੈਂਕਾਂ ਦੇ ਲਈ ਦੇ ਚੁੱਕੀ ਹੈ ਤਾਂ ਸਰਕਾਰ ਕਿੱਥੋਂ ਤੱਕ ਪੈਸਾ ਛਾਪਦੀ ਰਹੇਗੀ ਕਿੱਥੋਂ ਲੈ ਕੇ ਆਏਗੀ ਜਿਹੜੇ ਲਾਸਟ ਸਰੋਤ ਸੀਗੇ ਸਰਕਾਰ ਦੇ ਕੋਲ 2.25 ਲੱਖ ਕਰੋੜ 1,76,000 ਕਰੋੜ ਰੁਪਈਆ ਬੈਂਕਾਂ ਤੋਂ ਰਿਜ਼ਰਵ ਬੈਂਕ ਤੋਂ ਸਰਕਾਰ ਨੇ ਜਿਹੜਾ ਡਿਵੀਡੈਂਡ ਦੇ ਤੌਰ ਤੇ ਮਿਲਦਾ ਉਹ ਵੀ ਘਟਾ ਲਿਆ ਸੀ ਹਾਰ ਕੇ ਇਸ ਵਾਰੀ ਤਾਂ ਰਿਜ਼ਰਵ ਬੈਂਕ ਦੇ ਗਵਰਨਰ ਨੂੰ ਇਹ ਕਹਿਣਾ ਪੈ ਗਿਆ ਵੀ ਤੁਸੀਂ ਐਤਕੀ ਡਿਵੀਡੈਂਡ ਵੀ ਨਹੀਂ ਉਹ ਕਰਨਾ ਕੋਈ ਵੀ ਬੈਂਕ ਜਿਹੜਾ ਡਿਵੀਡੈਂਡ ਜਿਹੜਾ ਐਲਾਨ ਨਹੀਂ ਕਰੇਗਾ ਨਾ ਹੀ ਕਿਸੇ ਨੂੰ ਦੇਗਾ ਕਿਉਂਕਿ ਉਹਨੂੰ ਪਤਾ ਵੀ ਸਰਕਾਰ ਨਹੀਂ ਤਾਂ ਉਹਦੇ ਚੋਂ ਵੀ ਲੈ ਜਾਣਾ ਪੈਸਾ ਖੋਸਲਾ ਸਾਹਿਬ ਤੁਹਾਨੂੰ ਅਰਥਚਾਰੇ ਦੀ ਬਹੁਤ ਸਮਝ ਆ ਮੈਂ ਇੱਕ ਆਮ ਲੋਕਾਂ ਦਾ ਸਵਾਲ ਲੈਣਾ ਚਾਹੁੰਦਾ ਜਦੋਂ ਅਸੀਂ ਆਪਸ 'ਚ ਗੱਲ ਕਰਦੇ ਹੁੰਦੇ ਹਾਂ ਜਿਹੜੇ ਲੋਕ ਸੱਥਾਂ 'ਚ ਬੈਠੇ ਆ ਜੇ ਤੁਸੀਂ ਕਦੇ ਉਹਨਾਂ ਨੂੰ ਮਿਲੋ ਜਾ ਕੇ ਹੁਣ ਅੱਜ ਕੱਲ੍ਹ ਤਾਂ ਸੱਥਾਂ ਵੀ ਨਹੀਂ ਲੱਗਦੀਆਂ ਪਈਆਂ ਸੋਸ਼ਲ ਡਿਸਟੈਂਸਿੰਗ ਰੱਖਣੀ ਪੈਂਦੀ ਹੈ ਉਹ ਇੱਕ ਗੱਲ ਕਰ ਦਿੰਦੇ ਕਹਿੰਦੇ ਜੇ ਸਰਕਾਰ ਕੋਲੋਂ ਖਜ਼ਾਨਾ ਖਾਲੀ ਹੋ ਜਾਏ ਨਾ ਕਿ ਨਵੀਂ ਕਰੰਸੀ ਛਾਪ ਲਓ ਸਰਕਾਰ ਕੋਲ ਛਾਪਾਖਾਨਾ ਤਾਂ ਆਪਦਾ ਹੀ ਹੈ ਉਹਨਾਂ ਨੂੰ ਕੀ ਸਮਝਾਉਂਗਾ ਮੈਂ ਜੀ ਦੇਖੋ ਜੀ ਨਵੀਂ ਕਰੰਸੀ ਜਿਹੜੀ ਹੁੰਦੀ ਹੈ ਨਾ ਉਹ ਵੀ ਛਾਪਣ ਦੀ ਇੱਕ ਲਿਮਿਟ ਹੁੰਦੀ ਹੈ ਅਸੀਂ ਨਵੀਂ ਕਰੰਸੀ ਕਦੋਂ ਛਾਪਦੇ ਹਾਂ ਮੈਂ ਤੁਹਾਨੂੰ ਇਸ ਚੀਜ਼ ਨੂੰ ਬੜਾ ਸਧਾਰਨ ਤੌਰ ਤੇ ਬੜੇ ਸਧਾਰਨ ਅੱਖਰਾਂ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰਦਾ ਖਾਸ ਕਰਕੇ ਤੁਹਾਡੇ ਥਰੂ ਜਿਹੜੇ ਤੁਹਾਡੇ ਦਰਸ਼ਕ ਇਕਨੋਮਿਕਸ ਦੇ ਬਾਰੇ ਨਹੀਂ ਜਾਣਦੇ ਜੇ ਸਰਕਾਰ ਦੇ ਕੋਲ ਅਸੀਂ ਇਹ ਗੱਲ ਕਰਦੇ ਹਾਂ ਵੀ ਸਰਕਾਰ ਕੋਲ ਟੈਕਸਾਂ ਤੋਂ ਪੈਸਾ ਨਹੀਂ ਆ ਰਿਹਾ ਸਰਕਾਰ ਦਾ ਖਰਚਾ ਹੋਰ ਹੋਈ ਜਾ ਰਿਹਾ ਤਾਂ ਜਿਹੜਾ ਵਿੱਚ ਪਾੜਾ ਵੱਧ ਰਿਹਾ ਇਕਨੋਮਿਕ ਜਿਹੜਾ ਪਾੜਾ ਵੱਧ ਰਿਹਾ ਮੰਨ ਕੇ ਚੱਲੀਏ ਆਪਾਂ 10 ਲੱਖ ਕਰੋੜ ਦਾ ਬਣ ਜਾਂਦਾ ਉਹ ਪਾੜਾ 6 ਲੱਖ ਕਰੋੜ ਸਰਕਾਰ ਨੇ ਪਹਿਲਾਂ ਮਿੱਥ ਕੇ ਚੱਲੀ ਸੀ ਵੀ 6 ਲੱਖ ਕਰੋੜ ਹੋਏਗਾ ਹੁਣ 4 ਲੱਖ ਕਰੋੜ ਰੁਪਇਆ ਕੋਵਿਡ ਦੇ ਕਾਰਨ ਉਹ ਵੱਧ ਜਾਂਦਾ ਹੁਣ ਸਰਕਾਰ ਦੇ ਕੋਲ 2 ਤਰੀਕੇ ਹੈ ਉਸ ਨੂੰ ਨਜਿੱਠਣ ਦੇ ਪਹਿਲਾ ਤਰੀਕਾ ਹੈਗਾ ਸਰਕਾਰ ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਸਰਕਾਰ ਨਵੀਂ ਕਰੰਸੀ ਛਾਪ ਲਏ ਦੂਜਾ ਤਰੀਕਾ ਸਰਕਾਰ ਬਾਹਰੋਂ ਦੀ ਜਾਂ ਅੰਦਰੋਂ ਦੀ ਲੋਕਾਂ ਤੋਂ ਸਰਕਾਰੀ ਬੌਂਡ ਵੇਚ ਕੇ ਲੋਕਾਂ ਤੋਂ ਪੈਸਾ ਇਕੱਠਾ ਕਰਨ ਦੀ ਕੋਸ਼ਿਸ਼ ਕਰ ਲਏ ਇਹ 2 ਤਰੀਕੇ ਨੇ ਹੁਣ ਜੇ ਸਰਕਾਰ ਬੌਂਡਸ ਜ਼ਿਆਦਾ ਵੇਚਦੀ ਹੈ ਜਾਂ ਬਾਹਰੋਂ ਦੀ ਪੈਸਾ ਜ਼ਿਆਦਾ ਲੈਂਦੀ ਹੈ ਤਾਂ ਸਰਕਾਰ ਦਾ ਜਿਹੜਾ ਫਿਸਕਲ ਡੈਫਿਸਿਟ ਹੈ ਉਹ ਵੱਧ ਜਾਂਦਾ ਜਿਹੜਾ ਅਸੀਂ ਫਿਸਕਲ ਡੈਫਿਸਿਟ ਦੀ ਗੱਲ ਕਰਦੇ ਹਾਂ ਜਿਹੜੀ ਬੋਰੋਇੰਗਸ ਨੇ ਉਹਦੇ ਨਾਲ ਕੀ ਹੋਏਗਾ ਜਿਹੜੀਆਂ ਇੰਟਰਨੈਸ਼ਨਲ ਏਜੰਸੀਜ਼ ਹੈ ਮੂਡੀ ਹੈ ਸਟੈਂਡਰਡ ਐਂਡ ਪੂਅਰ ਹੈ ਜਾਂ ਹੋਰ ਜਿਹੜੀਆਂ ਨਮੂਰਾ ਹੈ ਇਹ ਕੰਪਨੀ ਜਿਹੜੀਆਂ ਇੰਟਰਨੈਸ਼ਨਲ ਏਜੰਸੀਜ਼ ਹੈ ਰੈਂਕਿੰਗ ਵਾਲੀਆਂ ਇਹ ਸਰਕਾਰ ਦੀ ਰੇਟਿੰਗ ਗਿਰਾ ਦਿੰਦੀਆਂ ਸਰ ਮੂਡੀਜ਼ ਵਰਗੀਆਂ ਕੰਪਨੀਆਂ ਤਾਂ ਪਹਿਲਾਂ ਹੀ ਰੇਟਿੰਗ ਦੇ ਮਾਮਲੇ 'ਚ ਇੰਡੀਅਨ ਗਵਰਨਮੈਂਟ ਨੂੰ ਸਵਾਲ ਕਰ ਚੁੱਕੀ ਹੈ ਸਰ ਉਹ ਤਾਂ GDP ਵੀ ਕਹਿ ਚੁੱਕੀ ਸਾਡੀ 0% ਅਤੇ 0.2 'ਤੇ ਆ ਜੂਗੀ ਇੱਥੋਂ ਤੱਕ ਸਵਾਲ ਆ ਗਿਆ ਅਸੀਂ ਇਸ ਚੀਜ਼ ਦਾ ਉਹਦੇ ਤੇ ਇਹ ਉਹਦਾ ਜਿਹੜਾ ਕਾਊਂਟਰ ਕਰ ਰਹੀ ਹੈ ਸਰਕਾਰ ਉਹਨੂੰ ਇਹ ਕਹਿ ਰਹੀ ਹੈ ਬਾਕੀ ਕੰਟਰੀਜ਼ ਦੀ ਤਾਂ ਨੈਗੇਟਿਵ ਜਾ ਰਹੀ ਹੈ ਸਾਡੀ ਤਾਂ 0% ਹੈ ਐਨੀਵੇ ਉਹ ਜਿਹੜੀਆਂ ਇੰਟਰਨੈਸ਼ਨਲ ਏਜੰਸੀਜ਼ ਹੈ ਉਹ ਸਰਕਾਰ ਦੀਆਂ ਜਿਹੜੀ ਰੇਟਿੰਗਸ ਹੈ ਉਹ ਗਿਰਾ ਦਿੰਦੀਆਂ ਰੈਂਕਿੰਗਸ ਗਿਰਾ ਦਿੰਦੀਆਂ ਜਦੋਂ ਸਰਕਾਰ ਦੀ ਰੈਂਕਿੰਗ ਗਿਰ ਜਾਂਦੀ ਰੇਟਿੰਗ ਗਿਰ ਜਾਂਦੀ ਸਰਕਾਰ ਨੂੰ ਅੱਗੇ ਜਿਹੜਾ ਵਿਆਜ ਮਿਲਣਾ ਉਹ ਜ਼ਿਆਦਾ ਵਿਆਜ ਜਿਹੜਾ ਦੇਣਾ ਪੈਣਾ ਉਹ ਜ਼ਿਆਦਾ ਦੇ ਉੱਤੇ ਲੋਨ ਮਿਲੇਗਾ ਬੋਰੋ ਜਿਹੜਾ ਕਰਨਾ ਸਰਕਾਰ ਦੇ ਲਈ ਔਖਾ ਹੋ ਜਾਂਦਾ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਸਾਡੀ ਸਾਖ ਗਿਰਦੀ ਹੈ ਹੁਣ ਸਵਾਲ ਹੈ ਦੂਜਾ ਜਿਹੜੀ ਤੁਸੀਂ ਹਾਂ ਬੋਲੋ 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 ਖੁਸ਼ ਲੈ ਕਿਤੇ ਜੀ ਜਿਹੜੀ ਤੁਸੀਂ ਦੂਜੀ ਗੱਲ ਕੀਤੀ ਹੈ ਵੀ ਸਰਕਾਰ ਫਿਰ ਨਵੀਂ ਕਰੰਸੀ ਕਿਉਂ ਨਹੀਂ ਛਾਪ ਲੈਂਦੀ ਜਿਹਨੂੰ ਅਸੀਂ ਇਕਨੋਮਿਕਸ ਦੀ ਭਾਸ਼ਾ ਦੇ ਵਿੱਚ ਕਹਿੰਦੇ ਹਾਂ ਮੋਨੇਟਾਈਜ਼ਿੰਗ ਦਾ ਡੈਟ
ਜੇ ਸਰਕਾਰ ਉਹਨੂੰ ਮੋਨੇਟਾਈਜ਼ ਕਰ ਲਵੇ ਜਿਹੜਾ ਸਰਕਾਰ ਦੇ ਕੋਲ ਘਾਟਾ ਹੋਇਆ ਜਿਹੜਾ ਆਪਾਂ ਗੱਲ ਕੀਤੀ ਹੈ ਵੀ 6 ਲੱਖ ਤੋਂ 10 ਲੱਖ ਤੇ ਗਏ ਆ 4 ਲੱਖ ਰੁਪਏ ਦੀ ਨਵੀਂ ਕਰੰਸੀ ਕਿਉਂ ਨਹੀਂ ਛਾਪ ਲੈਂਦੀ ਨਵੀਂ ਮੁਦਰਾ ਕਿਉਂ ਨਹੀਂ ਛਾਪ ਲੈਂਦੀ ਉਹਦਾ ਸਮੱਸਿਆ ਇਹ ਆਉਂਦੀ ਹੈ ਵੀ ਮੁਦਰਾ ਛਾਪ ਕੇ ਸਰਕਾਰ ਨੇ ਕਿਸੇ ਨੂੰ ਸਟਿਮੂਲਸ ਦੇਣਾ ਆਪਾਂ ਮੰਨ ਲੈਂਦੇ ਹਾਂ ਏਵੀਏਸ਼ਨ ਸੈਕਟਰ ਨੂੰ ਸਰਕਾਰ ਨੇ ਸਟਿਮੂਲਸ ਦੇਣਾ ਸਪਾਈਸ ਜੈਟ ਨੂੰ ਦੇਣਾ ਇੰਡੀਗੋ ਨੂੰ ਦੇਣਾ ਜਾਂ ਕਿਸੇ ਹੋਰ ਕੰਪਨੀ ਜਿਹੜੀ ਹੈ ਵੱਡੀ ਨੂੰ ਦੇਣਾ ਉਸ ਕੰਪਨੀ ਨੂੰ ਸਟਿਮੂਲਸ ਦੇ ਦੇਗੀ ਸਰਕਾਰ ਉਹ ਕੰਪਨੀਆਂ ਸਰਕਾਰ ਤੋਂ ਸਟਿਮੂਲਸ ਲੈ ਕੇ ਲੋਕਾਂ ਦੇ ਉੱਤੇ ਉਹਦਾ ਬਰਡਨ ਪਾ ਦਿੰਦੀਆਂ ਨੇ ਲੋਕਾਂ ਦੇ ਉੱਤੇ ਬਰਡਨ ਕਿ ਉਹਨਾਂ ਦੇ ਰੇਟ ਵਧਾ ਦੇਣੇ ਆ ਟਿਕਟਾਂ ਦੇ ਰੇਟ ਵਧਾ ਦੇਣੇ ਆ ਜਹਾਜ਼ ਦੀਆਂ ਸਟਿਮੂਲਸ ਲੈ ਲੈਣਾ ਸਰਕਾਰ ਤੋਂ ਉਹ ਅਲਟੀਮੇਟਲੀ ਜਿਹੜਾ ਇਨਫਲੇਸ਼ਨ ਹੈ ਜਿਹੜਾ ਐਕਚੁਅਲ ਜਿਹੜਾ ਉਹਦਾ ਬੋਝ ਪੈਣਾ ਉਹ ਆਮ ਲੋਕਾਂ ਦੇ ਉੱਤੇ ਪੈਣਾ ਸਰ ਹੁਣ ਵੀ ਗੋਸਲਾ ਸਾਹਿਬ ਹੁਣ ਵੀ ਜਿਹੜਾ ਬੋਝ ਆਮ ਲੋਕਾਂ ਤੇ ਪੈਣਾ ਜੋ ਤਸਵੀਰ ਸਾਨੂੰ ਦਿਖ ਰਹੀ ਹੈ ਤੁਸੀਂ ਤਾਂ ਅਰਥਸ਼ਾਸਤਰ ਹੋ ਅਰਥਸ਼ਾਸਤਰੀ ਹੋ ਜੋ ਤਸਵੀਰ ਸਾਨੂੰ ਦੇਖ ਰਹੀ ਹੈ ਉਹ ਤਸਵੀਰ ਵਿੱਚ ਸਾਨੂੰ ਇਹ ਦਿਖ ਰਿਹਾ ਕਿ ਮਹਿੰਗਾਈ ਹੋਰ ਵਧੂਗੀ ਤੁਹਾਡੇ ਟੈਕਸ ਜਿਹੜੇ ਉਹ ਸਟੇਟ ਗਵਰਨਮੈਂਟ ਵਧਾ ਲਏ ਚਾਹੇ ਸੈਂਟਰ ਗਵਰਨਮੈਂਟ ਵਧਾ ਲਏ ਉਹ ਆਪਸ ਵਿੱਚ ਖਿੱਚੋਤਾਨ ਰਹੂਗੀ ਟੈਕਸ ਹੋਰ ਲੱਗਣਗੇ ਸਾਨੂੰ ਤਾਂ ਇਹੀ ਤਸਵੀਰ ਨਜ਼ਰ ਆ ਰਹੀ ਹੈ ਰੋਟੀ ਦਾਲ ਸਬਜ਼ੀ ਸਭ ਕੁਝ ਮਹਿੰਗਾ ਹੋ ਜਾਊਗਾ ਸਰ ਜੀ ਦੇਖੋ ਇਸ ਮਹਿੰਗਾਈ ਦੇ ਵਿੱਚ ਹੋਣ ਦੇ ਵਿੱਚ ਔਰ ਜਿਹੜੀ ਮੈਂ ਗੱਲ ਕੀਤੀ ਉਸ ਮਹਿੰਗਾਈ 'ਚ ਫਰਕ ਹੈ ਇਹ ਜਿਹੜੀ ਮਹਿੰਗਾਈ ਹੋ ਰਹੀ ਹੈ ਸਪਲਾਈ ਦੇ ਕਾਰਨ ਹੋ ਰਹੀ ਹੈ ਸਪਲਾਈ 'ਚ ਇੰਨਾ ਟੁੱਟੀਆਂ ਹੋਈਆਂ ਨੇ ਸਰਕਾਰ ਨੇ ਲੋਕਡਾਊਨ ਜਿਹੜਾ 45 ਦਿਨ ਦਾ 50 ਦਿਨ ਦਾ ਜਿਹੜਾ ਲੋਕਡਾਊਨ ਕੀਤਾ ਉਹ ਸਪਲਾਈ ਚੇਨ ਟੁੱਟੀ ਹੋਈ ਹੈ ਸਮਾਨ ਨਹੀਂ ਬਣ ਰਿਹਾ ਪ੍ਰੋਡਕਸ਼ਨ ਰੁਕੀ ਹੋਈ ਹੈ ਪ੍ਰੋਡਕਸ਼ਨ ਦੇ ਕਰਕੇ ਜਿੰਨਾ ਜੋ ਸਾਨੂੰ ਅੱਜ ਵੀ ਮਿਲ ਰਿਹਾ ਕੇਪੀ ਜੀ ਜੋ ਤੁਹਾਡੇ ਘਰ ਜੋ ਮੇਰੇ ਕੋਲ ਇਸ ਵੇਲੇ ਆਉਂਦਾ ਜੋ ਅਸੀਂ ਮਾਰਕੀਟ ਦੇ ਵਿੱਚੋਂ ਖਰੀਦ ਕੇ ਲੈ ਕੇ ਆਉਨੇ ਆ ਉਹ ਚੀਜ਼ ਹੈ ਜਿਹੜੀ ਸਟਾਕ ਦੇ ਵਿੱਚ ਪਈ ਸੀ 3 ਮਹੀਨੇ ਦਾ ਵੱਡੀਆਂ ਕੰਪਨੀਆਂ ਸਟਾਕ ਲੈ ਕੇ ਚੱਲਦੀਆਂ ਬਿਲਕੁਲ ਠੀਕ ਇਹ ਹੈ ਇਹ ਇੱਕ ਐਸਪੈਕਟ ਹੁਣ ਮੈਂ ਜਿਹੜੀ ਗੱਲ ਕਰ ਰਿਹਾ ਦੂਜੇ ਐਸਪੈਕਟ ਦੀ ਜੇ ਸਰਕਾਰ ਇਹਨਾਂ ਨੂੰ ਸਟਿਮੂਲਸ ਦੇ ਕੇ ਚੱਲਦੀ ਹੈ ਜੇ ਖਰਚੇ ਇਨਫਲੇਸ਼ਨ ਵਾਲੇ ਪਾਸੇ ਜੇ ਮੋਨੇਟਾਈਜ਼ ਕਰਕੇ ਚੱਲਦੀ ਹੈ ਤਾਂ ਉਹ ਜਿਹੜੀ ਇਨਫਲੇਸ਼ਨ ਹੁੰਦੀ ਹੈ ਉਹ ਕਿਸੇ ਹੋਰ ਪਾਸੇ ਦੀ ਹੈ ਉਹ ਜਿਹੜੀ ਇਨਫਲੇਸ਼ਨ ਹੋਣੀ ਉਹ ਸਪਲਾਈ ਸਾਈਡ ਤੋਂ ਕੰਸਟ੍ਰੇਂਟਸ ਦੇ ਕਾਰਨ ਨਹੀਂ ਹੈ ਇਹ ਜਿਹੜੀ ਪ੍ਰੋਬਲਮ ਆ ਰਹੀ ਹੈ ਕੰਸਟ੍ਰੇਂਟਸ ਦੇ ਕਾਰਨ ਆ ਰਹੀ ਹੈ ਨਵੀਂ ਪ੍ਰੋਡਕਸ਼ਨ ਨਹੀਂ ਹੋ ਰਹੀ ਉਸ ਵੇਲੇ ਜਿਹੜੀ ਆਉਣੀ ਹੈ ਉਹ ਨਵੀਂ ਕਰੰਸੀ ਛਾਪਣ ਦੇ ਕਰਕੇ ਆਉਣੀ ਹੈ ਸਰ ਜੋ ਨਵੀਂ ਪ੍ਰੋਡਕਸ਼ਨ ਹੋਊਗੀ ਮੈਨੂਫੈਕਚਰਿੰਗ ਹੋਊਗੀ ਡਿਮਾਂਡ ਵਧੂਗੀ ਸਪਲਾਈ ਹੋਊਗੀ ਉਦੋਂ ਸਰ ਮਹਿੰਗਾਈ ਤੋਂ ਰਾਹਤ ਮਿਲੂਗੀ ਕਿ ਨਹੀਂ ਮਿਲੂਗੀ ਮੇਰਾ ਤਾਂ ਆਮ ਲੋਕਾਂ ਵਾਲਾ ਸਵਾਲ ਹੈ ਸਰ ਮੈਂ ਫੈਕਟਰੀ ਵਾਲਾ ਸਵਾਲ ਵੱਡੀਆਂ ਕੰਪਨੀਆਂ ਵਾਲਾ ਕਾਰਪੋਰੇਟ ਸੈਕਟਰ ਵਾਲਾ ਮੈਨੂੰ ਸਰ ਸਵਾਲ ਹੀ ਨਹੀਂ ਕਰਨਾ ਆਉਂਦਾ ਜੀ ਮੈਨੂੰ ਇੱਕ ਵਾਰੀ ਤੁਸੀਂ ਦੁਬਾਰਾ ਆਪਣਾ ਸਵਾਲ ਜਿਹੜਾ ਮੈਂ ਕਹਿ ਰਿਹਾ ਸਰ ਜਦੋਂ ਇਹ ਪ੍ਰੋਡਕਸ਼ਨ ਵਧੂਗੀ ਮੈਨੂਫੈਕਚਰਿੰਗ ਹੋਊਗੀ ਸਪਲਾਈ ਵਧੂਗੀ ਡਿਮਾਂਡ ਹੋਊਗੀ ਮਾਰਕੀਟ ਵਿੱਚ ਉਦੋਂ ਆਮ ਲੋਕਾਂ ਲਈ ਕੋਈ ਰਾਹਤ ਦੀ ਸੰਕੇਤ ਹੈਗੇ ਆ ਜਾਂ ਨਹੀਂ ਹੈਗੇ ਸਰ ਅਜੇ ਨਹੀਂ ਹੈਗੇ ਜੀ ਘੱਟੋ ਘੱਟ 2 ਸਾਲ ਦੇਖੋ ਜੇ ਤਾਂ ਬਸ ਸਿੱਧੀ ਭਾਸ਼ਾ ਵਿੱਚ ਗੱਲ ਕਰੋ ਨਾ ਮੈਂ ਤਾਂ ਇਹੀ ਸਮਝਣਾ ਚਾਹੁੰਦਾ ਬੋਲੋ ਜੀ ਖੋਸਲਾ ਸਾਹਿਬ ਬੋਲੋ ਜੀ ਬੋਲੋ ਹਾਂਜੀ ਜਿਹੜੀ ਸਰਕਾਰ ਦੀ ਆਪਾਂ ਗੱਲ ਕਰ ਰਹੇ ਹਾਂ ਜੇ ਤਾਂ ਸ਼ਾਰਟ ਟਰਮ ਦੇ ਕਿਉਂਕਿ ਸਰਕਾਰ ਜਿੰਨੇ ਵੀ ਯਤਨ ਕਰ ਰਹੀ ਹੈ ਲੌਂਗ ਟਰਮ ਦੇ ਕਰ ਰਹੀ ਹੈ ਵੀ 2 ਸਾਲ ਬਾਅਦ ਇਹ ਹੋ ਜਾਏਗਾ ਅਸੀਂ ਟੈਕਨੋਲੋਜੀ ਦੇ ਨਾਲ ਚੱਲਾਂਗੇ ਟੈਕਨੋਲੋਜੀ ਦੇ ਨਾਲ ਮੋਦੀ ਸਾਹਿਬ ਨੇ ਕਿਹਾ ਵੀ ਇਦਾਂ ਹੋ ਜਾਏਗਾ ਲਾਅ ਨੂੰ ਅਸੀਂ ਚੇਂਜ ਕਰ ਲਾਂਗੇ ਇਹ ਸਾਰੀਆਂ ਲੌਂਗ ਟਰਮ ਮੈਜਰਸ ਹੈ ਲੌਂਗ ਟਰਮ ਦੇ ਵਿੱਚ ਜਿਹੜਾ ਹੈ ਕੋਈ 2 ਸਾਲ ਕੋਈ ਸਾਲ ਕੋਈ 6 ਮਹੀਨੇ ਬਾਅਦ ਅਜੇ ਚਲੋ ਤੁਸੀਂ ਇਹ ਗੱਲ ਕੀ ਹੈ ਖੋਸਲਾ ਸਾਹਿਬ ਮੇਰੇ ਕੋਲ ਆਖਰੀ ਹਿੱਸਾ ਹੀ ਹੈ ਤੁਸੀਂ ਇਹ ਗੱਲ ਕੀ ਹੈ ਕਿ 2 ਸਾਲ ਮਹਿੰਗਾਈ ਦੇ ਸਾਨੂੰ ਕੱਟਣੇ ਪੈਣਗੇ 2 ਸਾਲ ਬਾਅਦ ਸਰ 2022 ਚੜ ਜਾਣਾ ਹੈ 2022 ਦੇ ਵਿੱਚ ਮੋਦੀ ਸਰਕਾਰ ਦਾ ਕੇਂਦਰ ਸਰਕਾਰ ਦਾ ਇੱਕ ਵੱਡਾ ਪਲਾਨ ਹੈ ਘਰ ਘਰ ਸਾਰਿਆਂ ਨੂੰ ਬਣਾ ਕੇ ਦੇਣੇ ਹੈ ਹੁਣ ਤਾਂ ਇੱਕ ਹੋਰ ਪਲਾਨ ਆ ਗਿਆ ਸਸਤਾ ਕਰ ਦੇਣਾ ਮਜ਼ਦੂਰਾਂ ਨੂੰ ਜਿਹਦੇ ਵਿੱਚ ਰੈਂਟ ਘੱਟ ਹੋਊਗਾ ਕਿਰਾਇਆ ਘੱਟ ਹੋਊਗਾ ਸਰ 2022 ਤੱਕ ਉਹ ਸੁਪਨੇ ਪੂਰੇ ਹੋਣਗੇ ਜਾਂ ਸਿਰਫ ਸੁਪਨੇ ਰਹਿ ਜਾਣਗੇ ਮੈਂ 2022 ਦੀ ਵੀ ਪਹਿਲਾਂ ਆਪਾਂ ਰੈਲੀਵੈਂਸ ਦੀ ਗੱਲ ਕਰ ਲਈ ਵੀ ਸਰਕਾਰ ਕਿਉਂ 2022 ਠੀਕ ਹੈ ਵੀ 70 ਸਾਲ ਠੀਕ ਹੈ ਰੈਲੀਵੈਂਸ ਚਲੋ ਸਾਰਿਆਂ ਨੂੰ ਪਤਾ ਹਾਂ ਆਪਾਂ ਉਹ ਰੈਲੀਵੈਂਸ ਦੀ ਗੱਲ ਕਰ ਲਈਏ ਜਿਹੜੇ ਆਮ ਲੋਕਾਂ ਤੱਕ ਪਹੁੰਚਣਾ ਨਹੀਂ ਹੋਣਾ ਸਰਕਾਰ ਤੋਂ ਨਹੀਂ ਦਿੱਤਾ ਜਾਣਾ ਜਿਹੜਾ ਆਵਾਸ ਯੋਜਨਾ ਦੇ ਵਿੱਚ ਕੰਮ ਕਰ ਰਹੇ ਕਿਉਂਕਿ ਰੀਅਲ ਏਸਟੇਟ ਸੈਕਟਰ ਸਾਡਾ ਘਿਰਿਆ ਪਿਆ ਜਿੰਨਾ ਸਰਕਾਰ ਦੇ ਡਿਫਾਲਟ ਹੋਏ ਆ ਚਾਹੇ ਉਹ ਨਾਨ ਬੈਂਕਿੰਗ ਫਾਈਨੈਂਸ਼ੀਅਲ ਕੰਪਨੀਜ਼ ਦਾ ਡਿਫਾਲਟ ਹੋਇਆ ਮੁਦਰਾ ਲੋਨਸ ਦਾ ਡਿਫਾਲਟ ਹੋ ਰਿਹਾ ਜਾਂ ਜਿਹੜੇ ਬੈਂਕਿੰਗ ਸੈਕਟਰ ਦਾ ਡਿਫਾਲਟ ਹੋ ਰਿਹਾ ਉਹਦਾ ਰੂਟ ਕੌਜ਼ ਜਿਹੜਾ ਉਹ ਰੀਅਲ ਏਸਟੇਟ ਸੈਕਟਰ ਸੀ ਠੀਕ ਹੈ ਰੀਅਲ ਏਸਟੇਟ ਸੈਕਟਰ ਤੇ ਮੈਂ ਵੱਖਰੀ ਡਿਬੇਟ ਕਰ ਲੂੰਗਾ ਇੱਕ ਆਖਰੀ ਸਵਾਲ ਕਰਨਾ ਚਾਹੁੰਦਾ ਇਸ ਵਕਤ ਸਾਡੀ ਇਕਨੋਮਿਕ ਸਥਿਤੀ ਹੈ ਉਹ ਵੈਂਟੀਲੇਟਰ ਤੇ ਤਾਂ ਨਹੀਂ ਚਲੀ ਗਈ ਬਿਲਕੁਲ ਗਈ ਹੋਈ ਹੈ ਜੀ ਤੁਸੀਂ ਵੈਂਟੀਲੇਟਰ ਬਿਲਕੁਲ ICU ਤੋਂ ਨਿਕਲ ਕੇ ਵੈਂਟੀਲੇਟਰ ਤੇ ਹੈ ਪਹਿਲਾਂ ਤਾਂ ICU ਦੇ ਵਿੱਚ ਸੀ ਹੁਣ 40 ਦਿਨਾਂ ਬਾਅਦ ICU ਤੇ ਤਾਂ ਲੋਕਡਾਊਨ ਤੋਂ ਪਹਿਲਾਂ ਸੀ ਲੋਕਡਾਊਨ ਤੋਂ ਬਾਅਦ ਤਾਂ ਅਸੀਂ ICU ਤੇ ਚਲੇ ਗਏ ਔਰ ਜਿੱਦਾਂ ਦੇ ਅਸੀਂ ਉਪਰਾਲੇ ਕਰ ਰਹੇ ਹਾਂ ਜਿਹਦੇ ਵਿੱਚ ਲੋਕਾਂ ਦੀਆਂ ਜੇਬਾਂ ਦੇ ਵਿੱਚ ਅਸੀਂ ਕੁਝ ਨਹੀਂ ਦੇ ਰਹੇ ਤਾਂ ਅਨਰੈਸਟ ਦੇ ਚਾਂਸਸ ਹਨ ਸਰਕਾਰ ਜਿਹੜਾ ਸਾਡਾ ਸਿਸਟਮ ਹੈ ਫੇਲ ਹੋਣ ਦੇ ਚਾਂਸਸ ਨੇ ਅਸੀਂ ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਸਾਰੇ ਮੁਲਕਾਂ ਦੇ ਵਿੱਚ ਇੱਥੇ ਦੇਖੀਏ ਨਾਰਥ ਅਮਰੀਕਨ ਕੰਟਰੀਜ਼ ਦੇ ਵਿੱਚ ਇਦਾਂ ਹੋਇਆ ਉੱਥੇ ਅਨਰੈਸਟ ਹੋਇਆ ਸੋਸ਼ਲ ਅਨਰੈਸਟ ਉਹ ਹਿੰਦੁਸਤਾਨ 'ਚ ਵੀ ਹੋ ਸਕਦਾ ਅਮਰੀਕਾ ਵਰਗੇ ਮੁਲਕ ਦੇ ਵਿੱਚ ਲੋਕਾਂ ਨੇ ਹਥਿਆਰਾਂ ਦੀ ਜ਼ਖੀਰੇ ਜਿਹੜੇ ਆਪਣੇ ਘਰਾਂ ਦੇ ਵਿੱਚ ਬਣਾਉਣੇ ਸ਼ੁਰੂ ਕਰਤੇ ਉਹਨਾਂ ਨੂੰ ਇਸ ਚੀਜ਼ ਦੀ
आशंका है भी हो सकता है कितने अनरेस्ट ना हो जाए, जो अमरीका वर्गे देश के जितने एडे वे पैकेज दिए जा रहे और लोगों को सीधे तौर पर पैकेज दिए जा रहे उत्थे प्रॉब्लम आ सकती है। हिंदुस्तान उतो कई गुना ज़्यादा प्रॉब्लम जी है वही है, बहुत खतरनाक स्थिति वाले इशारा कर रहे हैं तुम। खोसला साहब थोड़ा बहुत धन्यवाद इन्नी इंपोर्टेंट जानकारी देने लिए। डॉक्टर राजीव खोसला अर्थ शास्त्री ने ये बहुत बेहतर तरीके ने समझाया सौखे शब्दों के विच। कुल मिला के स्वराज के लिए सानू इंतजार करना पवेगा, फिलहाल तुहाडा इंतजार महंगाई कर रही है। इस महंगाई के विचाले मदद सरकार तुहाडी किन्नी कर सकती है, तुसी सरकार की किन्नी मदद कर सकते हो, यह सवाल दोनों धिरां वल वड्डा खड़ा। तो यह सवाल अज नहीं, अगे नहीं, परसों नहीं, कल नहीं, चौथे नहीं, लगातार पूछे जाएंगे। तो जिहड़ा सवाल इन्होंने खड़ा करता मैं लगता 2022 तक अर्थचारे सानू बहुत सारिया डिबेट्स करनी पैनियाँ। बहुत धन्यवाद।